ਗਲੇ ਦੀ ਸੋਜ ਵਾਸਤੇ ਜਿੱਦਾਂ ਰੇਸ਼ਾ ਰੂਸ਼ਾ ਆਉਂਦਾ ਹੋਵੇ ਉਹਦੇ ਵਾਸਤੇ ਅਦਰਕ ਲੈ ਲੈਣਾ, ਇੱਕ ਨਿੰਬੂ ਲੈ ਲੈਣਾ, ਮਿਰਚਾਂ ਲੈ ਲੈਣੀਆਂ, ਕਾਲੀਆਂ ਮਿਰਚਾਂ ਛੋਟੀਆਂ ਲੈਣੀਆਂ ਅਤੇ ਸ਼ਹਿਦ ਲੈ ਲੈਣਾ, ਲੰਬਾ ਹਲਦੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਾਣੀ ਵਿੱਚ ਉਬਾਲਣਾ ਆ। 1 ਗਲਾਸ ਪਾਣੀ ਦਾ ਪਾ ਲੈਣਾ। ਫਿਰ ਇਹਦੇ ਵਿੱਚ ਅਦਰਕ ਪਾ ਦਿਓ, ਨਿੰਬੂ ਪਾ ਦਿਓ, ਹਲਦੀ ਪਾ ਦਿਓ ਤੇ ਕਾਲੀਆਂ ਮਿਰਚਾਂ ਅੱਧਾ ਕੁ ਚਮਚਾ। ਤੇ ਸ਼ਹਿਦ ਦਾ ਅੱਧਾ ਚਮਚਾ ਸ਼ਹਿਦ ਦਾ ਪਾ ਦਿਓ। ਫਿਰ ਇਹਨੂੰ ਉਬਾਲਾ ਲੈਣ ਦਿਓ। ਹੁਣ ਇਹ ਕਾੜਾ ਪੀਣ ਲਈ ਤਿਆਰ ਆ। ਤਾਂ ਇਹਨਾਂ ਬਹੁਤ ਫਰਕ ਪੈਂਦਾ ਗਲੇ ਨੂੰ, ਗਲੇ ਦੀ ਸੋਜ ਨੂੰ, ਰੇਸ਼ੇ ਨੂੰ, ਸਭ ਕਾਸੇ ਨੂੰ। ਟਰਾਈ ਕਰਨਾ ਚਾਹੀਦਾ।